ਕਨਾਸ਼ਰੀ ਮਹਿਲਾ ਪੰਜਵਾਂ ਸਿਮਰ ਸਿਮਰ ਸਵਾਮੀ ਪ੍ਰਭ ਆਪਣਾ ਸ਼ੀਤਲ ਤਨ ਮਨ ਛਾਤੀ ਰੂਪ ਰੰਗ ਸੂਖ ਧਨ ਜੀ ਕਾ ਪਾਰ ਬ੍ਰਹਮ ਮੋਰੈ ਜਾਤੀ ਰਸਨਾ ਰਾਮ ਰਸਾਇਣ ਮਾਤੀ ਰੰਗ ਰੰਗੀ ਰਾਮ ਆਪਣੇ ਕਹਿ ਚਰਨ ਕਮਲ ਨਿਧ ਥਾਤੀ ਰਹਾਉ ਜਿਸ ਕਾ ਸਾ ਤਿਨ ਹੀ ਰੱਖ ਲੀਆ ਪੂਰਨ ਪ੍ਰਭ ਕੀ ਭਾਂਤੀ ਮੇਲ ਲਿਓ ਆਪੇ ਸੁਖਦਾਤੈ ਨਾਨਕ ਹਰ ਰਾਖੀ ਪਾਤੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਗੁਰੂ ਪਾਤਸ਼ਾਹ ਨੇ ਪਿਛਲੇ ਸ਼ਬਦ ਵਿੱਚ ਸਾਕਤ ਦੀ ਤਸਵੀਰ ਖਿੱਚ ਕੇ ਸਾਨੂੰ ਸਮਝਾਇਆ, ਸਾਵਧਾਨ ਕੀਤਾ, ਜਾਗੋ ਜਾਗੋ ਸੂਤਿਓ ਚੱਲਿਆ ਬਣ ਜਾ ਰਿਹਾ, ਸਮਾਂ ਬੀਤਦਾ ਜਾ ਰਿਹਾ, ਜਾਗੋ, ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮੈਂ ਪ੍ਰਾਣੀ ਛਿਨ ਛਿਨ ਔਧ ਬਿਹਾਤ ਹੈ ਫੂਟੇ ਘਟ ਜਿਉ ਪਾਣੀ, ਹਰ ਗੁਣ ਕਾਹੇ ਨ ਗਾਵਈ ਮੂਰਖ ਅਗਿਆਨ, ਝੂਠੇ ਲਾਲਚ ਲਾਗ ਕੇ ਨੇ ਮਰਨ ਪਛਾਣ, ਅਜੂ ਕਛ ਬਿਗੜਿਓ ਨਹੀਂ ਜੋ ਪ੍ਰਭ ਗੁਣ ਗਾਵੇ, ਕਹੋ ਨਾਨਕ ਤੇ ਭਜਨ ਤੇ ਨਿਰਭੈ ਪਦ ਪਾਵ, ਰਾਮ ਸਿਮਰ ਰਾਮ ਸਿਮਰ ਰਾਮ ਸਿਮਰ ਭਾਈ, ਰਾਮ ਨਾਮ ਸਿਮਰਨ ਬਿਨ ਬੂਡ ਤੇ ਅਧਕਾਈ। ਬੜੇ ਲੋਕ ਡੁੱਬ ਗਏ, ਬੜੇ ਲੋਕ ਆਪਣਾ ਜੀਵਨ ਅਜਾਈ ਗੁਆ ਕੇ ਚਲੇ ਗਏ। ਗੁਰੂ ਅਰਜਨ ਦੇਵ ਪਾਤਸ਼ਾਹ ਫਰਮਾਉਂਦੇ, ਭਾਈ ਮੈਨੂੰ ਤਾਂ ਆਨੰਦ ਸੁੱਖ ਠੰਡ ਪ੍ਰਾਪਤ ਹੋਈ ਹੈ, ਜਦੋਂ ਦਾ ਮੇਰੀ ਰਸਨਾ ਪਰਮਾਤਮਾ ਦੇ ਨਾਮ ਜਪਣ ਵਿੱਚ ਲੱਗੀ। ਬੜੇ ਸ਼ਬਦ ਗੁਰਬਾਣੀ ਵਿੱਚ ਆਉਂਦੇ ਨੇ, ਜੇ ਤੁਸੀਂ ਚਾਹੁੰਦੇ ਹੋ ਸ਼ਾਂਤੀ ਲੈਣੀ, ਜੇ ਤੁਸੀਂ ਚਾਹੁੰਦੇ ਹੋ ਸਹਿਜ ਵਿੱਚ ਰਹਿਣਾ, ਜੇ ਤੁਸੀਂ ਚਾਹੁੰਦੇ ਹੋ ਸਦਾ ਖੇੜੇ ਵਿੱਚ ਰਹਿਣਾ, ਤਾਂ ਕੀ ਕਰੋ, ਰਸਨਾ ਗੁਣ ਗੋਪਾਲ ਨਿਧ ਗਾਇਣ, ਆਪਣੀ ਜੀਭਾ ਦੇ ਨਾਲ ਉਸ ਗੋਪਾਲ ਜੋ ਸਾਰੀ ਸ੍ਰਿਸ਼ਟੀ ਨੂੰ ਪਾਲਣ ਵਾਲਾ, ਜੋ ਗੁਣਾਂ ਦਾ ਖਜ਼ਾਨਾ ਹੈ, ਉਹਦੇ ਗੁਣ ਗਾਇਣ। ਰਸਨਾ ਗੁਣ ਗੋਪਾਲ ਨਿਧ ਗਾਇਣ, ਸ਼ਾਂਤ ਸਹਿਜ ਰਸ ਮਨ ਉਪਜਿਓ ਸਗਲੇ ਦੁੱਖ ਪਲਾਇਣ,
ਆਖਿਆ ਸਾਰੇ ਦੁੱਖ ਭੱਜ ਜਾਣ, ਹਿਰਦੇ ਵਿੱਚ ਸ਼ਾਂਤੀ ਆ ਜਾਏਗੀ, ਸਹਿਜ ਆ ਜਾਏ। ਬੰਦੇ ਦਾ ਸੁਭਾਅ ਹੈ ਉਹ ਮੰਗਣਾ, ਉਹ ਮੰਗਣਾ। ਮਹਾਰਾਜ ਕਹਿੰਦੇ ਤੂੰ ਇੱਕ ਵਾਰੀ ਪਰਮਾਤਮਾ ਨਾਲ ਜੁੜ ਕੇ ਵੇਖ, ਜੋ ਮੰਗੇ ਸੋਈ ਸੋਈ ਪਾਵੇ, ਸੇਵ ਹਰ ਕੇ ਚਰਨ ਰਸਾਇਣ। ਹਰੀ ਦੇ ਚਰਨ ਜੋ ਰਸਾਇਣ ਹਨ, ਜੋ ਰਸ ਆਇਨ ਹਨ, ਜੋ ਰਸਾਂ ਦਾ ਘਰ, ਰਸਾਂ ਦਾ ਖਜ਼ਾਨਾ, ਤੂੰ ਇੱਕ ਵਾਰੀ ਗਾ ਕੇ ਵੇਖ, ਤੂੰ ਉਹਦੇ ਨਾਲ ਜੁੜ ਕੇ ਦੇ। ਜੋ ਮੰਗੇ ਸੋਈ ਸੋਈ ਪਾਵੇ, ਸੇਵ ਹਰ ਕੇ ਚਰਨ ਰਸਾਇਣ। ਜਨਮ ਮਰਨ ਦੋਹੋਂ ਤੇ ਛੁੱਟੇ, ਭਵ ਜਲ ਜਗਤ ਤਰਾਇਣ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਬਿੰਦ ਪਰਾਇਣ। ਅਵਿਨਾਸੀ ਖੇਮ ਚਾਹੇ ਜੇ ਨਾਨਕ, ਸਦਾ ਸਿਮਰ ਨਾਰਾਇਣ। ਤੋ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਜਿੱਥੇ ਸਾਕਤ ਦੀ ਤਸਵੀਰ ਖਿੱਚ ਕੇ ਦੱਸੀ ਕਿ ਸਾਕਤ ਦੀ ਸਾਰੀ ਉਮਰ ਐਵੇਂ ਬਿਰਥਾ ਬੀਤ, ਉਸ ਬਿਰਥਾ ਜਾਣ ਤੋਂ ਬਚਾਉਣ ਦਾ ਤਰੀਕਾ ਵੀ ਦੱਸ ਰਹੇ। ਰਸਨਾ ਰਾਮ ਰਸਾਇਣ ਮਾਤੀ, ਜਦੋਂ ਦੀ ਇਹ ਮੇਰੀ ਰਸਨਾ ਰਾਮ ਰਸਾਇਣ ਜੋ ਰਸਾਂ ਦਾ ਘਰ ਹੈ ਉਹਦੇ ਜਪਣ ਵਿੱਚ ਮਾਤੀ ਮਸਤ ਹੋ ਗਈ, ਜੁੜ ਗਈ। ਇਸੇ ਲਈ ਪਾਤਸ਼ਾਹ ਸਾਨੂੰ ਬਾਰ ਬਾਰ ਕਹਿੰਦਾ, ਰਸਨਾ ਜਪੇ ਨਾ ਨਾਮ, ਤਿਲ ਤਿਲ ਕਰ ਕੱਟੀਏ, ਹਰਿਹਾਂ ਜਬ ਬਿਸਰੇ ਗੋਬਿੰਦ ਰਾਏ, ਦਿਨੋ ਦਿਨ ਕੱਟੀਏ। ਰੋਜ਼ ਅਨੰਦ ਸਾਹਿਬ 'ਚ ਪੜ੍ਹਦਾ, ਇਹ ਰਸਨਾ ਤੂੰ ਅਨਰਸ ਰਾਹ 'ਚ ਰਹੀ, ਤੇਰੀ ਪਿਆਸ ਨਾ ਜਾਏ। ਪਿਆਸ ਨਾ ਜਾਏ ਹੋਰਤ ਕਿਤੇ, ਜਿਚਰ ਹਰ ਰਸ ਪੱਲੇ ਨਾ ਪਾਏ। ਹਰ ਰਸ ਪਾਏ ਪੱਲੇ ਪੀਏ ਹਰ ਰਸ, ਬੋਹਰ ਨਾ ਤ੍ਰਿਸ਼ਨਾ ਲਾਗੇ ਆਏ। ਇਹ ਹਰ ਰਸ ਕਰਮੀ ਪਾਈ ਹੈ, ਸਤਿਗੁਰ ਮਿਲੇ ਜਿਸ ਆਏ। ਕਹਿ ਨਾਨਕ ਹੋਰ ਅਨਰਸ ਸਭ ਵਿਸਰੇ, ਜਾਂ ਹਰ ਵਸੈ ਮਨ ਆਏ। ਰਸਨਾ ਰਾਮ ਰਸਾਇਣ ਮਾਤੀ, ਜਦੋਂ ਮੇਰੀ ਰਸਨਾ ਉਹ ਰਾਮ ਜੋ ਰਸਾਂ ਦਾ ਘਰ ਹੈ ਉਹਦੇ ਨਾਲ ਮਾਤੀ ਮਸਤ ਹੋ ਗਈ। ਰੰਗ ਰੰਗੀ ਰਾਮ ਆਪਣੇ ਕਹਿ, ਚਰਨ ਕਮਲ ਨਿਧ ਥਾਤੀ। ਆਖਿਆ ਪਰਮਾਤਮਾ ਦੇ ਰੰਗ ਪਿਆਰ ਵਿੱਚ ਜਦੋਂ ਰੰਗੀ ਗਈ, ਸਾਧ ਸੰਗਤ ਪਾਤਸ਼ਾਹ 'ਤੇ ਗਰੰਟੀ ਦਿੰਦੇ, ਰਾਰਾ ਰੰਗੋ ਇਹ ਮਨ ਆਪਣਾ,
ਹਰ ਹਰ ਨਾਮ ਜਪੋ ਜਪ ਰਸਨਾ, ਰੇ ਰੇ ਦਰਗਾਹ ਕਹਿਣ ਕੋ, ਆਓ ਬੈਠ ਆਦਰ ਸ਼ੁਭ ਦਿਉ, ਜੱਜਾ ਝੂਰਨ ਮਿਟੈ ਤੁਮਾਰੋ, ਰਾਮ ਨਾਮ ਸਿਉ ਕਰ ਵਿਵਹਾਰੋ, ਝੂਰਤ ਝੂਰਤ ਸਾਕਤ ਮੂਆ, ਜਾ ਕੈ ਹਿਰਦੈ ਹੋਤ ਪਾਓ ਬੀਆ। ਜਦੋਂ ਤੀਕਰ ਅਸੀਂ ਪਰਮਾਤਮਾ ਦੇ ਨਾਮ ਰੰਗ ਵਿੱਚ ਨਹੀਂ ਰੰਗੇ, ਉਦੋਂ ਤੀਕਰ ਤੇ ਇਹ ਕਲਪਨਾ ਇਹ ਚਿੰਤਾ ਚੰਬੜੀ ਰਹੇ, ਪਰ ਜਿਸ ਦਿਨ ਤੋਂ ਗੁਰੂ ਦੀ ਕਿਰਪਾ ਹੋਈ, ਗੁਰੂ ਦੀ ਦਿੱਤੀ ਸਿੱਖਿਆ ਨੂੰ ਮੰਨ ਲਿਆ, ਅਤੇ ਰਸਨਾ ਰਾਮ ਰਸਾਇਣ ਮਾਤੀ, ਰੰਗ ਰੰਗੀ ਰਾਮ ਆਪਣੇ ਕਹਿ, ਚਰਨ ਕਮਲ ਨਿਧ ਥਾਤੀ। ਪਰਮਾਤਮਾ ਦੇ ਚਰਨ ਕਮਲਾਂ ਨੂੰ ਥਾਤੀ, ਥਾਤੀ ਦੇ ਅਖਰੀ ਅਰਥ ਨੇ ਥੈਲੀ, ਜਿਵੇਂ ਧਨ ਇਕੱਠਾ ਕਰੀਦਾ ਨਾ ਅਤੇ ਥੈਲੀ ਵਿੱਚ ਪਾ ਲਈ। ਕਹਿੰਦੇ ਇਸ ਤਰ੍ਹਾਂ ਹੁਣ ਪਰਮਾਤਮਾ ਦੇ ਜਿਹੜੇ ਚਰਨ ਕਮਲ, ਉਹ ਮੇਰੇ ਲਈ ਸਾਰੇ ਸੁੱਖਾਂ ਦੀ ਥੈਲੀ ਹਨ, ਭਾਵ ਮੈਂ ਹੁਣ ਪਰਮਾਤਮਾ ਦੇ ਸਿਮਰਨ ਨੂੰ ਇਕੱਠਾ ਕਰਦਾ। ਅਤੇ ਇਹਦਾ ਲਾਭ ਕੀ ਹੋਇਆ? ਸਿਮਰ ਸਿਮਰ ਸਵਾਮੀ ਪ੍ਰਭ ਆਪਣਾ। ਹੁਣ ਦੇਖੋ ਇੱਥੇ ਸਿਮਰ ਦੇ ਰਾਰੇ ਨੂੰ ਸਿਆਰੀ ਹੈ, ਸਿਆਰੀ ਲੱਗਣ ਨਾਲ ਕੀ ਹੋਇਆ? ਇਹ ਕਿਰਿਆ ਬਣ ਗਈ, ਵਰਬ ਬਣ ਗਈ, ਸਿਮਰ ਸਿਮਰ ਕੇ। ਇਸ ਲਈ ਵਾਰ ਵਾਰ ਕਹੀਦਾ ਵੀ ਇਹ ਲਗਾ ਮਾਤਰਾ ਵੀ ਬੜੀਆਂ ਜ਼ਰੂਰੀ। ਸਿਮਰਨ ਨੰਨੇ ਨੂੰ ਔਂਕਣ ਨਾਲ ਵੀ ਆਉਂਦਾ, ਸਿਮਰਨ ਨੰਨਾ ਮੁਕਤਾ ਵੀ ਆਉਂਦਾ, ਸਿਮਰ ਦੇ ਰਾਰੇ ਨੂੰ ਸਿਆਰੀ ਵੀ ਆਉਂਦੀ ਹੈ, ਸਿਮਰ ਦੇ ਊੜੇ ਨੂੰ ਔਂਕੜ ਸਿਮਰੋਂ ਵੀ ਆਉਂਦਾ। ਤੋ ਇੱਥੇ ਹੈ ਸਿਮਰ ਸਿਮਰ ਸਵਾਮੀ ਪ੍ਰਭ ਆਪਣਾ। ਜਿਸ ਦਿਨ ਤੋਂ ਮੈਂ ਆਪਣੇ ਮਾਲਕ ਪਰਮਾਤਮਾ ਦਾ ਨਾਮ ਸਿਮਰਨਾ ਸ਼ੁਰੂ ਕਰ ਦਿੱਤਾ, ਸ਼ੀਤਲ ਤਨ ਮਨ ਛਾਤੀ, ਹੁਣ ਮੇਰਾ ਤਨ ਵੀ, ਮੇਰਾ ਮਨ ਵੀ, ਮੇਰਾ ਸੀਨਾ ਛਾਤੀ ਵੀ, ਹਿਰਦਾ ਵੀ ਠੰਡਾ ਠਾਰੂ। ਕਿਉਂਕਿ ਉਹ ਤਪਸ਼, ਉਹ ਗਰਮੀ ਜਿਹੜੀ ਬਾਹਰਲੀ ਠੰਡਕ ਨਹੀਂ ਦੂਰ ਕਰ ਸਕਦੀ, ਰੋਜ਼ ਪੜ੍ਹਦੇ ਲੋਕ ਜਾਂਦੇ ਹਨ, ਹਿੱਲ ਸਟੇਸ਼ਨ 'ਤੇ ਜਾਂਦੇ, ਕਾਹਦੇ ਲਈ? ਅਸੀਂ ਗਰਮੀ ਤੋਂ ਬਚਦੇ। ਪਰ ਬਾਦਸ਼ਾਹ ਕਹਿੰਦੇ ਨਹੀਂ, ਉਹ ਜਿਹੜੀ ਗਰਮੀ ਅੰਦਰ ਸਾੜ ਰਹੀ ਹੈ, ਉਹ ਇਹਨਾਂ ਚੀਜ਼ਾਂ ਨਾਲ ਠੰਡੀ ਨਹੀਂ ਹੋ ਸਕਦੀ। ਚੰਦਨ ਚੰਦ ਨਾ ਸਰਦ ਰੁੱਤ, ਮੂਲ ਨਾ ਮਿਟਈ ਕਾਮ। ਧਿਆਨ ਦੇਣਾ, ਚੰਦਨ ਲੋਕ ਵਰਤਦੇ ਨੇ ਮਸਤਕ ਨੂੰ ਠੰਡਾ ਰੱਖਣ ਵਾਸਤੇ, ਚੰਦਨ ਦੇ ਤਿਲਕ ਲਾਉਂਦੇ, ਕਈ ਚੰਦਨ ਦਾ ਸ਼ਰਬਤ ਪੀਂਦੇ ਨੇ, ਕਈ ਚੰਦਨ ਦਾ ਲੇਪ ਕਰਦੇ ਨੇ, ਕਾਹਦੇ ਲਈ? ਗਰਮੀ ਦੇ ਅਸਰ ਤੋਂ ਬਚ। ਚੰਦਰਮਾ ਵੀ ਠੰਡਾ ਹੈ, ਸਰਦੀਆਂ ਦੀ ਰੁੱਤ ਵੀ ਠੰਡੀ ਹੈ, ਠੰਡੀਆਂ ਥਾਵਾਂ 'ਤੇ ਚਲੇ ਜਾਓ ਉੱਥੇ ਵੀ ਠੰਡਕ,
ਪਰ ਮਹਾਰਾਜ ਕਹਿੰਦੇ ਨੇ ਜਿਹੜੀ ਅੰਦਰ ਗਰਮੀ ਹੈ ਉਹ ਇਹਨਾਂ ਬਾਹਰਲੀਆਂ ਚੀਜ਼ਾਂ ਨਾਲ ਨਹੀਂ ਮੁੱਕਦੀ। ਚੰਦਨ ਚੰਦ ਨਾ ਸਰਦ ਰੁੱਤ, ਮੂਲ ਨਾ ਮਿਟਈ ਕਾਮ, ਸੀਤਲ ਥੀ ਵੈ ਨਾਨਕਾ ਜਪੰਦੜੋ ਹਰ ਨਾਮ। ਪਰਮੇਸ਼ੁਰ ਦੇ ਨਾਮ ਸਿਮਰਨ ਨਾਲ ਹੀ ਉਹ ਤਪਸ਼ ਮਿਟ ਸਕਦਾ। ਤੋ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਫਰਮਾਉਂਦੇ, ਗੁਰੂ ਦੀ ਕਿਰਪਾ ਦੇ ਨਾਲ ਜਿਸ ਦਿਨ ਮੈਨੂੰ ਸਮਝ ਆ ਗਈ, ਰਸਨਾ ਰਾਮ ਰਸਾਇਣ ਮਾਤੀ, ਰੰਗ ਰੰਗੀ ਰਾਮ ਆਪਣੇ ਕਹਿ, ਚਰਨ ਕਮਲ ਨਿਧ ਥਾਤੀ। ਸਿਮਰ ਸਿਮਰ ਸਵਾਮੀ ਪ੍ਰਭ ਆਪਣਾ, ਸੀਤਲ ਤਨ ਮਨ ਛਾਤੀ। ਹੁਣ ਮੇਰਾ ਤਨ ਵੀ, ਮੇਰਾ ਮਨ ਵੀ, ਮੇਰਾ ਹਿਰਦਾ ਵੀ ਠੰਡਾ ਹੋ। ਕਿਵੇਂ ਠੰਡਾ ਹੋਇਆ? ਪਰਮਾਤਮਾ ਦਾ ਸਿਮਰਨ ਕਰ। ਰੋਜ਼ ਸੁਖਮਨੀ ਸਾਹਿਬ 'ਚ ਪੜ੍ਹ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਸਿਮਰੋ ਜਾਸ ਬਿਸੰਬਰ ਏਕੈ, ਨਾਮ ਜਪ ਤੇ ਅਗਣ ਤੇ ਅਨੇਕੈ, ਵੇਦ ਪੁਰਾਣ ਸਿਮਰਤ ਸੁਧਾਖਿਰ, ਕੀਨੇ ਰਾਮ ਨਾਮ ਇੱਕ ਆਖਿਰ, ਕਿਨਕਾ ਏਕ ਜਿਸ ਜੀਵ ਸਾਵੈ, ਤਾਂ ਕੀ ਮਹਿਮਾ ਗਨੀ ਨਾ ਆਵੈ। ਸਿਮਰ ਸਿਮਰ ਸੁਆਮੀ ਪ੍ਰਭ ਆਪਣਾ, ਸੀਤਲ ਤਨ ਮਨ ਛਾਤੀ, ਰੂਪ ਰੰਗ ਸੂਖ ਧਨ ਜੀ ਕਾ, ਪਾਰ ਬ੍ਰਹਮ ਮੋਰੈ ਜਾਤੀ। ਲੋਕ ਬਾਹਰਲੇ ਰੂਪ, ਬਾਹਰਲੇ ਰੰਗਾਂ 'ਤੇ, ਬਾਹਰਲੇ ਸੁੱਖਾਂ 'ਤੇ ਅਤੇ ਝੂਠੇ ਧਨ ਨੂੰ ਇਕੱਠਾ ਕਰਨ ਲਈ ਲੱਗੇ ਹੋਏ, ਕੋਈ ਆਪਣੀਆਂ ਉੱਚੀਆਂ ਜਾਤਾਂ ਪਾਤਾਂ ਵਿੱਚ ਹੀ ਮਰ ਰਹੇ। ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਮੇਰੇ ਲਈ ਰੂਪ ਵੀ ਪਰਮਾਤਮਾ ਹੈ, ਰੰਗ ਵੀ ਪਰਮਾਤਮਾ ਹੈ, ਸੁੱਖ ਵੀ ਪਰਮਾਤਮਾ ਹੈ, ਧਨ ਵੀ ਪਰਮਾਤਮਾ ਹੈ, ਔਰ ਪਾਰ ਬ੍ਰਹਮ ਹੀ ਮੇਰੀ ਉੱਚੀ ਜਾਤ ਹੈ। ਮੈਂ ਹੋਰ ਕਿਸੇ ਪਾਸੇ ਵੱਲ ਧਿਆਨ ਨਹੀਂ। ਗੁਰੂ ਸਵਾਰੀ ਸਾਧ ਸੰਗਤ ਪਾਠ ਕਰੋ, ਵਿਚਾਰ ਕੇ ਕਰੋ, ਸਮਝ ਆਵੇ ਅਸੀਂ ਕਿੱਥੋਂ ਭੁੱਲ ਗਏ ਹਾਂ, ਕਿੱਥੋਂ ਭਟਕ ਗਏ ਹਾਂ। ਜਦੋਂ ਅਸੀਂ ਗੁਰੂ ਦੇ ਦੱਸੇ ਮਾਰਗ 'ਤੇ ਚੱਲ ਪਏ, ਫਿਰ ਸਾਡੇ ਸੁੱਖ ਅੰਦਰ ਹੈ। ਉਠਤ ਸੁਖੀਆ ਬੈਠਤ ਸੁਖੀਆ, ਭਉ ਨਹੀਂ ਲਾਗੈ ਜਾਂ ਐਸੇ ਬੁਝੀਆ, ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾਂ ਕਾ ਅੰਤਰ ਜਾਮੀ। ਸੋਏ ਅਚਿੰਤਾ ਜਾਗ ਅਚਿੰਤਾ, ਜਹਾਂ ਕਹਾਂ ਪ੍ਰਭ ਤੂੰ ਵਰਤੰਤਾ, ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਹਰ ਕੋ ਨਾਮ ਸਦਾ ਸੁਖਦਾਈ, ਜਾ ਕੋ ਸਿਮਰ ਅਜਾ ਮਲ ਉਧਰਿਓ, ਗਨ ਕਾਹੂ ਗਤ ਪਾਈ। ਪੰਚਾਲੀ ਕੋ ਰਾਜ ਸਭਾ ਮੈਂ, ਰਾਮ ਨਾਮ ਸੁਧ ਆਈ, ਤਾ ਕੋ ਦੂਖ ਹਰਿਓ ਕਰੁਣਾ ਮੈਂ, ਆਪਣੀ ਪੈਜ ਬਢਾਈ।
ਜੇ ਨਰ ਜਸ ਕਿਰਪਾ ਨਿਤ ਗਾਇਓ ਤਾਂ ਕੋ ਭਇਓ ਸਹਾਈ, ਕਹੁ ਨਾਨਕ ਮੈਂ ਇਹੀ ਪਰੋਸੈ ਗਈ ਆਨ ਸ਼ਰਨਾਈ। ਸਿਮਰ ਸਿਮਰ ਸਵਾਮੀ ਪ੍ਰਭ ਆਪਣਾ, ਸੀਤਲ ਤਨ ਮਨ ਛਾਤੀ, ਰੂਪ ਰੰਗ ਸੂਖ ਤਨ ਜੀ ਕਾ, ਪਾਰ ਬ੍ਰਹਮ ਮੋਰੈ ਜਾਤੀ। ਮੇਰੀ ਜਿੰਦ ਵਾਸਤੇ ਸਭ ਕੁਝ ਪਰਮਾਤਮਾ ਦਾ ਨਾਮ। ਮੈਂ ਹੋਰ ਗੱਲਾਂ ਕਰਨੀਆਂ ਛੱਡ ਦਿੱਤੀਆਂ। ਰਸਨਾ ਰਾਮ ਰਸਾਇਣ ਮਾਤੀ, ਹੁਣ ਮੇਰੀ ਜੀਭਾ ਉਹ ਰਾਮ ਦਾ ਨਾਮ ਜੋ ਰਸਾਂ ਦਾ ਘਰ, ਉਹਦੇ ਨਾਲ ਮਸਤ ਹੋ ਗਈ। ਰੰਗ ਰੰਗੀ ਰਾਮ ਆਪਣੇ ਕਹਿ, ਚਰਨ ਕਮਲ ਨਿਧ ਥਾਤੀ। ਮੈਂ ਪਰਮਾਤਮਾ ਦੇ ਚਰਨ ਕਮਲਾਂ ਨੂੰ ਹੀ ਥਾਤੀ ਬਣਾ ਲਿਆ, ਥੈਲੀ ਬਣਾ ਲਈ। ਇਹੋ ਹੀ ਮੇਰੇ ਲਈ ਖਜ਼ਾਨਾ ਹੈ। ਇਸੇ ਲਈ ਪਾਤਸ਼ਾਹ ਰੋਜ਼ ਕਹਿੰਦੇ ਨੇ, ਪ੍ਰਾਨੀ ਪਰਮ ਪੁਰਖ ਪੱਗ ਲਾਗੋ, ਕਲਗੀਆਂ ਵਾਲੇ ਪਾਤਸ਼ਾਹ ਦਾ ਭਜਨ। ਪ੍ਰਾਨੀ ਪਰਮ ਪੁਰਖ ਪੱਗ ਲਾਗੋ, ਸੋਵਤ ਕਾਂ ਮੋਹ ਨਿੰਦਰਾ ਮੈਂ, ਕਬੂ ਸੁਚਿਤ ਹੋਏ ਜਾਗੋ, ਔਰਨ ਕਾਂ ਉਪਦੇਸਤ ਹੈ ਪਸ, ਤੋਏ ਪ੍ਰਬੋਧ ਨ ਲਾਗੋ, ਸਿੰਚਤ ਕਾਂ ਪਰੇ ਬਿਖੇਨ ਕੈ, ਕਬੂ ਬਿਖੇ ਰਸ ਤਿਆਗੋ। ਆਖਿਆ ਕੇਵਲ ਅਤੇ ਕੇਵਲ ਪਰਮਾਤਮਾ ਦੇ ਨਾਮ ਦਾ ਰਸ ਲਓ, ਉਸ ਪਰਮਾਤਮਾ ਦੇ ਚਰਨ ਕਮਲਾਂ ਨਾਲ ਜੁੜ ਜਾਓ। ਰਸਨਾ ਰਾਮ ਰਸਾਇਣ ਮਾਤੀ, ਰੰਗ ਰੰਗੀ ਰਾਮ ਆਪਣੇ ਕਹਿ, ਚਰਨ ਕਮਲ ਨਿਧ ਥਾਤੀ। ਰਾਓ ਫਿਰ ਕੀ ਹੋਇਆ, ਜਿਸ ਕਾ ਸਾ ਤਿੰਨੇ ਹੀ ਰੱਖ ਲਿਆ, ਜਿਸ ਦਾ ਮੈਂ ਸੀਗਾ ਉਸ ਪਰਮਾਤਮਾ ਨੇ ਫਿਰ ਮੈਨੂੰ ਰੱਖ ਲਿਆ, ਬਚਾ ਲਿਆ, ਆਪਣੇ ਚਰਨਾਂ ਨਾਲ ਲਾ ਲਿਆ। ਜਿਸ ਕਾ ਸਾ ਤਿੰਨੇ ਹੀ ਰੱਖ ਲਿਆ, ਪੂਰਨ ਪ੍ਰਭ ਕੀ ਭਾਂਤੀ। ਇਹ ਤਰੀਕਾ, ਇਹ ਢੰਗ ਪੂਰਨ ਮੁਕੰਮਲ ਹੈ। ਇਸ ਢੰਗ ਨਾਲ ਜਦੋਂ ਪਰਮਾਤਮਾ ਨੇ ਮੈਨੂੰ ਆਪਣਾ ਸੇਵਕ ਬਣਾ ਲਿਆ, ਹੁਣ ਸਾਰੇ ਕੰਮ ਠੀਕ ਹੋ। ਐਵੇਂ ਨਹੀਂ ਗੁਰੂ ਅਮਰਦਾਸ ਜੀ ਕਹਿੰਦੇ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ, ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਵਿੱਟੋਂ, ਜਿਸ ਦੀਆਂ ਇਹ ਵਡਿਆਈਆਂ, ਕਹਿ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰ। ਵਾਰ ਵਾਰ ਮਨ ਨੂੰ ਸਮਝਾਈ, ਇਹ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਚਾਰਨਾ, ਅੰਗੀਕਾਰ ਉਹ ਕਰੇ ਤੇਰਾ, ਕਾਰਜ ਸਭ ਸਵਰਨਾ। ਸਭਨਾ ਗੱਲਾਂ ਸਮਰੱਥ ਸੁਆਮੀ,
ਸੋ ਕਿਉਂ ਮਨੋ ਵਿਸਾਰੀ, ਕਹਿ ਨਾਨਕ ਮਨ ਮੇਰੇ, ਸਦਾ ਰਹੋ ਹਰ ਨਾਲੀ। ਐਵੇਂ ਥਾਂ ਥਾਂ ਭਟਕਦਾ ਫਿਰਦਾ, ਕਦੇ ਕਿਧਰੇ ਕਦੇ ਕਿਧਰੇ। ਮਨ ਨੂੰ ਸਮਝਾਈਏ, ਸਾਚੀ ਸਾਹਿਬਾ ਕਿਆ ਨਾਈ ਘਰ ਤੇਰੇ, ਘਰ ਤਾਂ ਤੇਰੇ ਸਭ ਕੁਛ ਹੈ, ਜਿਸ ਦੇ ਸੋ ਪਾਵੇ, ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨਕੇ ਮਨ ਵਸਿਆ, ਵਾਜੇ ਸ਼ਬਦ ਕਨੇਰੇ, ਕਹਿ ਨਾਨਕ ਸੱਚੇ ਸਾਹਿਬ ਕਿਆ ਨਾਈ ਘਰ ਤੇਰੇ, ਜਿਸ ਕਾ ਸਾ ਤਿੰਨ ਹੀ ਰੱਖ ਲੀਆ, ਪੂਰਨ ਪ੍ਰਭ ਕੀ ਭਾਤੀ, ਮੇਲ ਲਿਓ ਆਪੇ ਸੁਖਦਾਤੈ, ਨਾਨਕ ਹਰ ਰਾਖੀ ਪਾਤੀ। ਨਾਨਕ ਗੁਰੂ ਜੀ ਫਰਮਾਉਂਦੇ, ਮੇਲ ਲਿਓ ਆਪੇ ਸੁਖਦਾਤੈ, ਉਸ ਸੁੱਖਾਂ ਦੇ ਦਾਤੇ ਨੇ ਮੈਨੂੰ ਹੁਣ ਆਪਣੇ ਚਰਨਾਂ ਵਿੱਚ ਜੋੜ ਲਿਆ, ਮੈਨੂੰ ਆਪਣੇ ਸਰੂਪ ਵਿੱਚ ਮਿਲ ਲਿਆ, ਅਤੇ ਹੁਣ ਮੇਰੀ ਪਾਤੀ ਇੱਜ਼ਤ ਰੱਖ ਲਈ। ਸਤ ਸੰਗਤ, ਇੱਕ ਤੋਂ ਇੱਕ ਉੱਤਮ ਸ਼ਬਦ ਸਾਨੂੰ ਪ੍ਰੇਰਨ ਲਈ, ਸਾਨੂੰ ਭੁੱਲਿਆਂ ਨੂੰ ਸਿੱਧੇ ਰਸਤੇ ਪਾਉਣ ਲਈ, ਸਾਨੂੰ ਜਗਾਉਣ ਲਈ ਗੁਰੂ ਪਾਤਸ਼ਾਹ ਨੇ ਮਾਰਗ ਦਰਸ਼ਨ ਕੀਤਾ ਅਤੇ ਆਪਣਾ ਅਨੁਭਵ ਦੱਸਿਆ। ਸਿਮਰ ਸਿਮਰ ਸੁਆਮੀ ਪ੍ਰਭ ਆਪਣਾ, ਸ਼ੀਤਲ ਤਨ ਮਨ ਛਾਤੀ, ਰੂਪ ਰੰਗ ਸੂਖ ਤਨ ਜੀ ਕਾ, ਪਾਰ ਬ੍ਰਹਮ ਮੋਰੈ ਜਾਤੀ, ਰਸਨਾ ਰਾਮ ਰਸਾਇਣ ਮਾਤੀ, ਰੰਗ ਰੰਗੀ ਰਾਮ ਆਪਣੇ ਕਹਿ, ਚਰਨ ਕਮਲ ਨਿਰ ਥਾਤੀ, ਰਾਹੋ ਜਿਸ ਕਾ ਸਾ ਤਿੰਨ ਹੀ ਰੱਖ ਲੀਆ, ਪੂਰਨ ਪ੍ਰਭ ਕੀ ਭਾਂਤੀ, ਮੇਲ ਲਿਓ ਆਪੇ ਸੁਖਦਾਤੈ, ਨਾਨਕ ਹਰ ਰਾਖੀ ਪਾਤੀ। ਆਓ ਗੁਰੂ ਮਹਾਰਾਜ ਦੇ ਪਾਏ ਪੂਰਨਿਆਂ 'ਤੇ ਚੱਲੀਏ, ਅੰਮ੍ਰਿਤ ਵੇਲੇ ਉੱਠੀਏ, ਇਸ਼ਨਾਨ ਕਰੀਏ, ਵਾਹਿਗੁਰੂ ਦਾ ਸਿਮਰਨ ਕਰੀਏ, ਨਿਤਨੇਮ ਕਰੀਏ, ਗੁਰੂ ਦੀ ਸੰਗਤ ਕਰੀਏ। ਬਸ ਜਿਹੜੇ ਇਹ ਕਾਰਜ ਕਰਨਗੇ, ਗੁਰੂ ਪਾਤਸ਼ਾਹ ਗਰੰਟੀ ਦਿੰਦੇ ਨੇ, ਲੋਕ ਸੁਖੀ ਹੈ, ਪਰ ਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।